लो भी मित्रों अज चलीए करा अज मोटरसाइकिल सर्विस करा के लिया एजेंसी चल के मिलते हैं थोड़ा मोटरसाइकिल सर्विस कराते हुए। खासा टाइम हो गया मोटरसाइकिल की सर्विस करवाई नहीं सी, करवा लिया मैं कहा चाबी मोटरसाइकिल की कित्थे रखती चक वे मोटरसाइकिल की चाबी कित्थे रखी है। चाबी भुल गया सी उत्थे सब्जी मंडी को लिया दस दी मैनू। लो भी मित्रों ये अपना डंगर वाला हाउस फाइलो हाउस। इधर अपना मोटरसाइकिल धोता सीगा लिशका मारता लिशका चल जा भरावा। चलो जी सानू जाके कहाँ मिलते। आओ भी मित्रों पहुँच गए एजेंसी एजेंसी वाले पहुँचे ने असीं पहला पहुँच गए नाल मेरे कालू बाई अज तो वही लगता मुझे। आओ भी मित्रों कराली सर्विस मोटरसाइकिल की आप लैके चले मेरे को लंघ चले मेरे को बाहर लंघे हम आप मुंडे फिरते ने गेड़ियां कढ़ते मोटरसाइकिल से अज अज गड्डी दित्ती नहीं घरों सानू। और नास मारे पे मोटरसाइकिल का मतलब मोटरसाइकिल धोता आह मोटरसाइकिल समार के धो देखना इन्हें आपकी साइकिल धोती नहीं कदे तक। अज पहली बार मोटरसाइकिल धो रहा 12 साल बाद 12 साल बाद पक्की गल आ। देखो जी नाले इधर देख लो इधर भी बनाई हुई है गल। लो भी मित्रों गड्डी लैन चलिया धूरी सीट का बचड़ा उन्हें खड़ाई हुई है अपने वाली नहीं सुंदरा नाल साडे ओही ब्रो मासी का मुंडा आ साडा 2000 आंडरू प्रधान इनू तुसीं जानदे होगे काले पीले जी नूं नाल ही हुंदा गा। मैं बोलदा नहीं मैं चुप कर जां देख लै कितना टाइम बोलना तू नाले ਅਸੀਂ ਵੀ ਨਾਲ ਤੇਰੇ ਬੋਲਾਂਗੇ। की बोलेगा ਉਹ ਕਦੋਂ ਗੱਲ ਕੋਈ ਜੁੜੂਗੀ की गल जोड़ेगा ਆਪਣੀ ਗੱਲ ਜੁੜਨੀ तू कह सलांसर च मेरा काला पवारा पा रहा मुंह काला वो तो बच गया ਹੋ ਗਿਆ ਕਹਿਣਾ ਸੀ बच गया तुपका पै के सर गया तुपका पै के सर गया ਬਦਲਾ ਲਿਆ ਉਹ ਬਦਲਾ ਕਰ ਮੈਨੂੰ ਕੀ ਪਤਾ ਐਜਾ ਕੁਝ ਕਰੂ ਮਾਰੂ ਕੱਢ ਕੇ ਵਿੱਚੋਂ ਸਲਾਂਸਰ ਚੋਂ ਉਹ ਭਾਈ ਮਾਰੇ ਹੀ ਬਹੁਤ ਦੂਰ ਪਚ ਗਿਆ ਜੀ ਹੁਣੇ ਮੈਨੂੰ ਐਸੀ ਗੱਡੀ ਨਾਲ ਡੱਕਦੀ ਮੈਂ ਗੱਡੀ ਤਾਂ ਬਹੁਤ ਦੂਰ ਸੀ ਨਾ ਨਾ ਹਾਂ ਮੂਰੇ ਪੈ ਕੇ ਛੱਡੇ ਜੇ ਦੋ ਚੱਲ ਕੋਈ ਨਾ ਦਵਾ ਲਓ ਤਾਂ ਧੋਤੀ ਜਾਓ ਐਂ ਦਾ ਉੱਥੇ ਧੋਉਂਦੇ ਆਪਾਂ ਦਿਖਾਉਂਦੇ ਤੂੰ ਦਾਗ ਵੀ ਮਤਰੋ ਅੱਜ ਫੇਰ ਬੁਲਾਉਣੀ ਪੈ ਗਈ ਸਾਨੂੰ ਪੁਲਿਸ ਜਾਣ ਵਾਸਤੇ ਅੱਜ ਫੇਰ ਲੇਟ ਹੋ ਗਏ ਸੀ ਅੱਜ ਫੇਰ ਬੁਲਾਉਣੀ ਪੈ ਗਈ ਸਾਨੂੰ ਉਹਦੀ ਛੱਡ ਕੇ ਆਓ ਘਰ ਤੱਕ ਲੇਟ ਹੋ ਚੱਲੇ ਅਸੀਂ ਤੇਰੀ ਚੜ ਗਈ ਗੱਡੀ ਦੇ ਉੱਤੇ ਸੰਜੇ ਸੰਗਾਣੀਆਂ ਮਤਰੋ ਕਾਵਾ ਚੜਵਾ ਦੇ ਗੱਡੀ ਤੇ ਆਪਣੀ ਰਾਣੀ ਸੁੰਦਰਾਂ ਦੇ ਦੇਖੋ ਬੀਜੀ 50 ਰੁਪਏ ਵਾਲੇ ਕੱਪੜੇ ਕਿਹੜਾ ਮੰਗ ਰਹੇ ਸੀ ਕਹਿੰਦੇ ਉੱਥੇ ਲੈ ਕੇ ਚਲੋ ਜਿੱਥੇ 50 ਦੀ ਆਉਂਦੀ ਸ਼ਰਟ ਓਏ ਆ ਜਾ ਸ਼ਕਲ ਦਿਖਾ ਦੇ 50 ਵਾਲਿਆ ਤੂੰ ਕਹਿੰਦਾ ਸੀ 50 ਰੁਪਏ ਸ਼ਰਟ ਕਿਹੜੀ 50 ਰੁਪਏ ਸ਼ਰਟ ਸਾਨੂੰ ਵੀ ਦਿਖਾ ਦੇ 50 ਦੀ ਸ਼ਰਟ ਤਾਂ ਤੂੰ ਕਹਿੰਦਾ ਦਿਖਾ ਕੇ ਚੱਲ ਕਿਹੜੀ ਆ ਪੈਂਟ 50 ਰੁਪਏ ਦੀ ਆ ਬਾਈ ਦੇ ਕਹਿੰਦੇ ਬਾਈ ਦਾ ਮੂੰਹ ਦਿਖਾ ਵਿੱਚੋਂ ਉਹ ਮਿੱਤਰੋ ਲਵਾਤੇ ਪੈਸੇ ਮੈਂ ਕਿਹਾ ਲਵਾਤੇ ਪੈਸੇ ਸੋਹਣਾ ਬਣ ਗਿਆ ਆਏ 36 ਸੋਹਣਾ ਬਣ ਗਿਆ ਮਾਊ ਵਾਲਾ ਸੋਹਣਾ ਬਣ ਗਿਆ ਅੱਜ ਬਿੱਲੋ ਦੇ ਪਸੰਦ ਤਾਂ ਦੇਖੀ ਆਉਂਦਾ ਉਹ ਆੜਾ ਹੋ ਜਾਣਾ ਅੱਜ ਬਿੱਲੋ ਤੋਂ ਬਚ ਕੇ ਰਹੀ ਬਿੱਲੋ ਕੋ ਕੀ ਕੌਣ ਆ ਇਹ ਕਿੰਨਾ ਦਾ ਮੁੰਡਾ ਸਾਡੇ ਘਰੇ ਵੜ ਕੇ ਆ ਕੇ ਸਾਡੇ ਨਾਲ ਤਾਂ ਲਿਬੜਿਆ ਦੇ ਰਹਿੰਦੇ ਸੀ ਲਓ ਵੀ ਮਿੱਤਰੋ ਪਹਿਲਾਂ ਡਾਈ ਪਿੱਛੇ ਰੌਲਾ ਪੈਂਦਾ ਸੀ ਹੁਣ ਜੂਰੀਏ ਪਿੱਛੇ ਪੈ ਰਿਹਾ ਰੌਲਾ ਆਹ ਦੇਖ ਚਰਨਪ੍ਰੀਤ ਬੇਟੇ ਤਾਂ ਮਿਲੇ ਨਹੀਂ ਰਹੇ
ਉਹ ਦਿੱਤਾ ਨਹੀਂਗਾ ਦਿੱਤਾ ਨਹੀਂ ਦਿੰਦੇ ਨਹੀਂ। ਲਓ ਵੀ ਮਿੱਤਰੋ ਨਵੀਆਂ ਚੱਪਲਾਂ ਲੈ ਲਈਆਂ ਚੈੱਕ ਕਰੋ ਕਿੱਦਾਂ ਲੱਗੀਆਂ। ਇਧਰ ਬੂਟ ਵੀ ਲੈ ਪੂਰਾ ਪੁੱਠੀ ਹੋ ਗਈ। ਅੱਛਾ ਦੂਜੀ ਪੁੱਠੀ ਹੋ ਗਈ। ਬੂਟ ਦਿਖਾ ਬੂਟ ਵੀ ਲੈ ਜਵਾ ਲਏ। ਕਰੇ ਇਹਨੇ ਲੈ ਲਏ ਬਾਈ ਨੇ ਜਵਾਕ ਵਾਸਤੇ ਆਪਦੇ ਵਾਸਤੇ। ਨਿਊ ਚੱਪਲਾਂ ਬਾਈ ਲਾਓ ਨੇ ਯਾਰ।